is the basis of all the progress. Education is not mere imparting bookish knowledge to the student, but also inculcate humanitarian values, etiquettes, manner in the student. I personally believe in holistic approach of education where the student grow academically as well as having overall development. I want to create a kind of army or create a kind of a student, those who are dedicated, determined and devoted toward society. Thank you. ਕਾਲਨਾ ਕੋ ਗੁਰੂ ਨਾਨਕ ਐਜੂਕੇਸ਼ਨ ਸੁਸਾਇਟੀ ਰਜਿਸਟਰਡ ਕਰਵਾਈ ਸੀ ਅਤੇ ਇਸ ਦਾ ਕੰਮ ਸਿਰਫ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ ਸੀ। ਇਸ ਏਰੀਏ ਵਿੱਚ ਐਜੂਕੇਸ਼ਨ ਦੀ ਕਾਫੀ ਕਮੀ ਹੋਣ ਕਰਕੇ ਪਹਿਲਾਂ ਅਸੀਂ ਗੁਰੂ ਨਾਨਕ ਖਾਲਸਾ ਕਾਲਜ ਅਬੋਹਰ ਬਣਾਇਆ। ਉਸ ਤੋਂ ਬਾਅਦ ਆਹਿਸਤਾ ਆਹਿਸਤਾ ਮੈਂਬਰਾਂ ਦੇ ਸਹਿਯੋਗ ਨਾਲ ਅਸੀਂ ਗੁਰੂ ਨਾਨਕ ਪਬਲਿਕ ਸਕੂਲ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਹੈ, ਜੋ ਕਿ ਇਲਾਕੇ ਦੀ ਬਿਹਤਰੀ ਵਾਸਤੇ ਇੱਕ ਸਕੂਲ ਖੋਲ੍ਹਿਆ ਗਿਆ ਹੈ। ਇਹ ਸਕੂਲ ਕੋਈ ਕਮਰਸ਼ਲ ਨਹੀਂ ਹੈ ਜਾਂ ਕਿਸੇ ਦੀ ਕੋਈ ਜਾਤੀ ਪ੍ਰੋਪਰਟੀ ਨਹੀਂ ਹੈ, ਇਹ ਇਲਾਕੇ ਦੀ ਸੇਵਾ ਕਰਨ ਵਾਸਤੇ ਸਾਰਾ ਕੀਤਾ ਜਾ ਰਿਹਾ ਹੈ। ਸੋ ਅਸੀਂ ਗੁਰੂ ਨਾਨਕ ਪਬਲਿਕ ਸਕੂਲ ਜੋ ਕਿ CBSE ਪੈਟਰਨ ਦੇ ਉੱਤੇ ਖੋਲ੍ਹਿਆ ਗਿਆ ਹੈ ਤਾਂ ਕਿ ਇੱਥੇ ਇਲਾਕੇ ਦੇ ਮਿਡਲ ਕਲਾਸ ਫੈਮਿਲੀ ਜੋ ਕਿ ਬਾਹਰ ਬੱਚਿਆਂ ਨੂੰ ਭੇਜਦੇ ਸੀ ਉਹ ਇੱਥੇ ਹੀ ਪੜ੍ਹਾ ਸਕਣ ਘੱਟ ਖਰਚੇ ਦੇ ਉੱਤੇ। ਇਹ ਜਿਹੜਾ ਸਕੂਲ ਜਾਂ ਸੰਸਥਾ ਹੈ CBSE ਜਾਂ ਕੋਈ ਵੀ ਸਾਡੀ ਸੰਸਥਾ ਹੈ, ਇਹ ਇੱਕ ਮੈਨੇਜਮੈਂਟ ਕਮੇਟੀ ਸੋਸਾਇਟੀ ਦੇ ਥਰੂ ਚਲਾ ਰਹੀ ਹੈ। ਸਟਾਫ ਹੈ ਬਹੁਤ ਪੜ੍ਹਿਆ ਲਿਖਿਆ ਅਤੇ ਚੰਗਾ ਸਟਾਫ ਰੱਖਿਆ ਹੋਇਆ ਸੀ। ਸਾਡੇ ਪ੍ਰਿੰਸੀਪਲ ਸਾਹਿਬ ਚੰਗੇ ਸਕੂਲਾਂ 'ਚ ਪੜ੍ਹਾ ਕੇ ਆਏ ਹੋਏ ਹਨ, ਬਾਕੀ ਸਟਾਫ ਵੀ ਬਹੁਤ ਅੱਛਾ ਹੈ। ਸਾਡੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਸਾਡਾ ਸਕੂਲ ਅਗਾਂਹ ਵਧੇ ਅਤੇ ਸਭ ਬੱਚੇ ਅੱਛੀ ਤਰ੍ਹਾਂ ਡਿਵੈਲਪਮੈਂਟ ਹੋਵੇ।